ਜਦੋਂ ਜੌਬ ਛੱਡੀ ਪਹਿਲਾਂ, ਉਸ ਤੋਂ ਬਾਅਦ ਕਿਉਂਕਿ ਨਾ ਦੋ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਜਾਂ ਤਾਂ ਇਹ ਹੁੰਦਾ ਕਿ ਤੁਸੀਂ ਪੜ੍ਹੇ ਲਿਖੇ ਨਹੀਂ ਹੈਗੇ ਅਤੇ ਤੁਸੀਂ ਨਹੀਂ ਜੌਬ ਕਰ ਰਹੇ, ਫਿਰ ਤੁਹਾਨੂੰ ਉਹਦਾ ਕੋਈ ਅਫਸੋਸ ਵੀ ਨਹੀਂ ਹੁੰਦਾ, ਹੈ ਨਾ, ਜਾਂ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਨੌਕਰੀ ਕਰਨੀ ਨਹੀਂ ਹੈ, ਤੁਸੀਂ ਨਹੀਂ ਕਰ ਰਹੇ, ਤੁਹਾਨੂੰ ਫਿਰ ਵੀ ਨਹੀਂ, ਹੈ ਨਾ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਕੰਮ ਵੀ ਕਰਨਾ ਚਾਹੁੰਦੇ ਹੋ, ਪਰ ਕੰਮ ਮਿਲ ਨਹੀਂ ਰਿਹਾ, ਕਿਉਂਕਿ ਜਦੋਂ ਅਸੀਂ ਕੰਮ ਛੱਡ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਕੰਮ ਮਿਲਣਾ, ਦੁਬਾਰੇ ਵਧੀਆ ਨੌਕਰੀ ਮਿਲਣੀ, ਜਿਵੇਂ ਤੁਸੀਂ ਕਿਹਾ ਕਿ ਤੁਸੀਂ ਆਪਣੇ ਕਰੀਅਰ ਦੇ ਪੀਕ ਤੇ ਸੀ ਤੇ ਦੁਬਾਰਾ ਜ਼ੀਰੋ ਤੋਂ ਸਟਾਰਟ ਕੀਤਾ, ਉਹ ਅਨੁਭਵ ਕਿਵੇਂ ਦਾ ਰਿਹਾ, ਜਾਂ ਉਸ ਟਾਈਮ ਤੁਹਾਨੂੰ ਕਿਵੇਂ ਦਾ ਲੱਗਦਾ ਹੁੰਦਾ ਸੀ? ਤੇ ਤਾਂ ਕਿ ਮੈਂ ਇਹ ਸਵਾਲ ਤਾਂ ਪੁੱਛ ਰਹੀ ਹਾਂ ਤਾਂ ਕਿ ਜਿਹੜੀਆਂ ਬਾਕੀ ਸਾਡੀਆਂ ਦੇਖਣ ਵਾਲੀਆਂ ਜਿਹੜੀਆਂ ਕੁੜੀਆਂ ਨੇ ਉਹ ਇਹ ਜ਼ਰੂਰ ਸਮਝ ਲੈਣ ਕਿ ਜਿਵੇਂ ਤੁਸੀਂ ਕਿਹਾ ਨਾ ਵੀ ਬੱਚੇ ਸਾਰਿਆਂ ਦੇ ਔਖੇ ਪਲਦੇ, ਤੁਸੀਂ ਘਰੇ ਵੀ ਰਹੋ ਨਾ ਬੱਚੇ ਤਾਂ ਵੀ ਔਖੇ ਹੀ ਪਲਣੇ ਆ, ਜੀ ਕਿਉਂਕਿ ਉਹ ਸੌਖਾ ਕੰਮ ਹੈ ਹੀ ਨਹੀਂ, ਔਖੇ ਕੰਮਾਂ ਲਈ ਮੰਨ ਲਓ ਵੀ ਰੱਬ ਨੇ ਪਹਿਲਾਂ ਹੀ ਸਾਨੂੰ ਚੁਣਿਆ ਹੋਇਆ, ਹੈ ਨਾ ਵੀ, ਪਰ ਨੌਕਰੀ ਛੱਡਣੀ ਕੋਈ ਬਦਲ ਨਹੀਂ ਹੋ ਸਕਦਾ। ਜੀ ਤੁਸੀਂ ਆਪਣੇ ਅਨੁਭਵ ਤੋਂ ਕੀ ਕਹਿਣਾ ਚਾਹੋਗੇ? ਇਹਦੇ ਲਈ ਨਾ ਰਣਦੀਪ ਇੱਕ ਹੋਰ ਬੜੀ ਵਧੀਆ ਚੀਜ਼ਾਂ ਨੇ। ਦੇਖੋ ਕਹਾਣੀਆਂ ਨਾ ਸਾਡੇ ਆਸੇ ਪਾਸੇ ਪਈਆਂ ਹੁੰਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਾਡੇ ਆਸੇ ਪਾਸੇ ਹੋ ਰਹੀਆਂ ਨੇ, ਪਰ ਅਸੀਂ ਉਹਨਾਂ ਤੋਂ ਨਾ ਸਿੱਖਦੇ ਨਹੀਂ ਬਹੁਤੀ ਵਾਰ। ਮੈਂ ਦੱਸਦੀ ਹਾਂ ਗੱਲ, ਮੈਂ ਉਹਨਾਂ ਤੋਂ ਐਮਫਿਲ ਕਰ ਰਹੀ ਸੀ ਅਤੇ ਐਮਫਿਲ ਕਰ ਚੁੱਕੀ ਸੀ, 2011 ਦੀ ਸ਼ਾਇਦ ਗੱਲ ਹੈ, ਅਤੇ ਜੋਬ ਲਈ ਜਿਵੇਂ ਆਪਾਂ ਨੋਰਮਲ ਅਪਲਾਈ ਕਰਦੇ ਹਾਂ, ਮੈਂ ਬਹੁਤ ਜਗ੍ਹਾ 'ਤੇ ਅਪਲਾਈ ਕੀਤਾ। ਮੇਰੇ ਕੋਲ ਪਿੰਡ 'ਚ, ਮੈਂ ਪਿੰਡ 'ਚ ਜੰਮੀ ਹਾਂ ਅਤੇ ਪਿੰਡਾਂ 'ਚ ਨਾ ਉਦੋਂ ਲੋਕਾਂ ਕੁੜੀਆਂ ਨੂੰ ਪੜ੍ਹਾਉਣਾ ਅੱਜ ਤੋਂ 10-15 ਸਾਲ ਪਹਿਲਾਂ ਵੀ ਨਹੀਂ ਸੀ, ਚਲੋ ਬੀਏ ਕਰ ਲਈ ਹੈ ਕੁੜੀ ਨੇ ਵੀ ਹੁਣ ਅੱਗੇ ਨਾ ਪੜ੍ਹਾਓ, ਅਤੇ ਉਸ ਦੌਰਾਨ ਨਾ ਮੈਂ ਬੜਾ, ਮੇਰੇ ਫਾਦਰ ਨੇ ਬੜਾ ਇਸ ਚੀਜ਼ ਲਈ ਸਟੈਂਡ ਲਿਆ ਵੀ ਉਹਨਾਂ ਦਾ ਸੀ ਵੀ ਨਹੀਂ ਕੁੜੀਆਂ ਨੇ ਪੜ੍ਹਨਾ ਹੀ ਪੜ੍ਹਨਾ, ਅਤੇ ਮੈਂ ਸ਼ੁਕਰਗੁਜ਼ਾਰ ਵੀ ਹਾਂ ਉਹਨਾਂ ਨੇ ਇੰਨਾ ਸਾਡੇ ਬਾਰੇ ਸੋਚਿਆ, ਹੈ ਨਾ, ਸਾਨੂੰ ਪੜ੍ਹਾਇਆ, ਉਹਨਾਂ ਕਰਕੇ ਅਸੀਂ ਇੱਥੇ ਪਹੁੰਚੇ। ਅਤੇ ਨਾ ਜੋਬ ਨਹੀਂ ਮਿਲ ਰਹੀ ਹੈ, ਆਪਾਂ ਟਰਾਈ ਕਰ ਰਹੇ ਹਾਂ, ਜੋਬ ਨਹੀਂ ਮਿਲ ਰਹੀ ਹੈ, ਅਤੇ ਮੇਰੇ ਕੋਲ ਨਾ ਪਿੰਡ ਦੀਆਂ ਕੁੜੀਆਂ ਪੜ੍ਹਨਾਉਂਦੀਆਂ ਹੁੰਦੀਆਂ ਸੀ, ਇੱਕ ਕੁੜੀ ਵੀ ਟਿਊਸ਼ਨ ਪੜ੍ਹਨਾਉਂਦੀ ਸੀ, ਅਤੇ ਬੈਠੇ ਬੈਠੇ ਮੈਂ ਗੱਲ ਕਿ ਮੈਨੂੰ ਤਾਂ ਨਾ ਜੋਬ ਮਿਲ ਹੀ ਨਹੀਂ ਰਹੀ ਹੈਗੀ, ਮੈਂ ਕੀ ਕਰਾਂ? ਤਾਂ ਉਹ ਮੇਰੇ ਕੋਲ ਬੈਠੀ ਹੈ ਅਤੇ ਮੈਨੂੰ ਬੈਠੀ ਬੈਠੀ ਕਹਿੰਦੀ, ਹਾਏ ਦੀਦੀ ਤੁਹਾਨੂੰ ਨਾ ਜੋਬ ਮਿਲ ਜਾਵੇ। ਅਤੇ ਮੈਂ ਉਹਦੇ ਵੱਲ ਵੇਖਿਆ, ਮੈਂ ਕਿਹਾ ਵੀ ਹਾਂ ਤੈਨੂੰ, ਮੈਂ ਤਾਂ ਚੱਲ ਕਹਿਣਾ ਹੀ ਹੈ ਵੀ ਤੂੰ ਕਦੋਂ ਕਹਿ ਰਹੀ ਹੈ? ਕਹਿੰਦੇ ਵੀ ਤੁਸੀਂ ਪੜ੍ਹੇ ਹੋ ਨਾ, ਅਤੇ ਤਾਂ ਸਾਡੇ ਮਾਂ ਪਿਓ ਕਹਿੰਦੇ ਨੇ ਵੀ ਚਲੋ ਉਹਨਾਂ ਦੀ ਕੁੜੀ ਵੀ ਪੜ੍ਹੀ ਹੈ, ਸਾਡੀਆਂ ਕੁੜੀਆਂ ਪੜ੍ਹ ਲੈਣ, ਅਤੇ ਜੇ ਤੁਹਾਨੂੰ ਜੋਬ ਨਾ ਮਿਲੀ ਅਤੇ ਸਾਡੇ ਮਾਂ ਪਿਓ ਨੇ ਕਹਿਣਾ ਵੀ ਲੈ ਪੜ੍ਹ ਲਿਖ ਕੇ ਉਹਨੇ ਐਮਫਿਲ ਕਰ ਲਈ, ਉਹਨੂੰ ਕਿਹੜਾ ਜੋਬ ਮਿਲ ਗਈ ਹੈ, ਵੀ ਇਹਨਾਂ ਨੂੰ ਨਹੀਂ ਅਸੀਂ ਅੱਗੇ ਪੜ੍ਹਾਉਂਦੇ। ਅਤੇ ਉਹ ਚੀਜ਼ ਕਿਤੇ ਨਾ ਕਿਤੇ ਨਾ ਮੇਰੇ ਦਿਮਾਗ 'ਚ ਵੀ ਰਹੀ ਵੀ ਸਿਰਫ ਆਪਣੇ ਲਈ ਨਹੀਂ ਕਰਨਾ, ਆਪਣੇ ਆਲੇ ਦੁਆਲੇ ਜਿਹੜੇ ਨੇ ਲੋਕ ਨੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ, ਚਾਹੇ ਸਿੱਧੇ ਤੌਰ 'ਤੇ ਚਾਹੇ ਅਸਿੱਧੇ ਤੌਰ 'ਤੇ, ਹੈ ਨਾ, ਵੀ ਉਹਨਾਂ ਲਈ ਵੀ ਕਰਨਾ, ਉਹਨਾਂ ਦੀ ਜ਼ਿੰਦਗੀ ਵੀ ਸਾਡੇ ਨਾਲ ਜੁੜੀ ਹੁੰਦੀ ਹੈ, ਜੁੜੀ ਹੁੰਦੀ ਹੈ, ਵੀ ਉਹਨਾਂ ਲਈ ਵੀ ਕਰਨਾ। ਐਵੇਂ ਹੀ ਜਦੋਂ ਦੁਬਾਰਾ ਮੈਂ ਜੋਬ ਦਾ ਕੀਤਾ ਸੀ, ਮੈਂ ਗੱਲ ਉੱਥੋਂ ਸ਼ੁਰੂ ਕਰਦੀ ਹਾਂ ਵੀ ਦੁਬਾਰਾ ਕੰਟੀਨਿਊ ਕਰਨੀ, ਮੈਨੂੰ ਲੱਗਦਾ ਹੁੰਦਾ ਵੀ ਤੁਹਾਡੇ ਆਂਢ ਗੁਆਂਢ 'ਚ, ਤੁਹਾਡੇ ਆਸੇ ਪਾਸੇ ਵੀ ਤੁਹਾਡੇ ਵਰਗੀਆਂ ਬਹੁਤ ਕਹਾਣੀਆਂ ਪਈਆਂ ਹੁੰਦੀਆਂ ਨੇ, ਤੁਸੀਂ ਉਹਨਾਂ ਦੀ ਮੋਟੀਵੇਸ਼ਨ ਬਣੋ, ਇੰਸਪੀਰੇਸ਼ਨ ਬਣੋ ਕਿ ਮੈਂ ਕਰਨਾ, ਨਹੀਂ ਮੈਂ ਮੈਨੇਜ ਕਰਨਾ, ਆਪਾਂ ਕਰ ਸਕਦੇ ਹਾਂ, ਚਾਹੇ ਘੱਟ ਤੋਂ ਸ਼ੁਰੂ ਕਰੋ, ਕੋਈ ਗੱਲ ਨਹੀਂ। ਤਾਂ ਉਸ ਟਾਈਮ ਲੱਗਦਾ ਹੁੰਦਾ ਸੀ ਵੀ ਮੈਂ ਚੰਗੀ ਸੈਲਰੀ ਤੋਂ, ਚੰਗੀ ਇੱਕ ਡੈਜ਼ੀਗਨੇਸ਼ਨ ਤੋਂ ਛੱਡੀ ਸੀ ਨੌਕਰੀ, ਮੈਨੂੰ ਉਸੇ ਤਰ੍ਹਾਂ ਦੀ ਮਿਲੇ। ਫਿਰ ਉਸ ਦੌਰਾਨ ਕੋਰੋਨਾ ਦਾ ਪੀਰੀਅਡ ਰਿਹਾ, ਉਸ ਟਾਈਮ ਜੋਬਸ ਦਾ ਵੈਸੇ ਹੀ ਕੋਵਿਡ ਟਾਈਮ, ਤਾਂ ਜਿਹਨਾਂ ਦੀਆਂ ਸਿਗੀਆਂ ਉਹਨਾਂ ਦੀਆਂ ਵੀ ਚਲੀ ਗਈਆਂ, ਉਹਨਾਂ ਦੀਆਂ ਵੀ ਚਲੀ ਗਈਆਂ, ਤਾਂ ਫਿਰ ਨਹੀਂ ਸੀ ਮਿਲ ਰਹੀ, ਪਰ ਨਹੀਂ ਦੂਰ ਮਿਲੇ ਨੇੜੇ ਮਿਲੇ ਕਰਨੀ ਹੈ, ਤਾਂ ਕਿ ਤੁਹਾਡੇ ਨਾਲ ਆਂਢ ਗੁਆਂਢ 'ਚ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਲੱਗੇ ਵੀ ਨਹੀਂ ਇਹ ਸਭ ਕੀਤਾ ਜਾ ਸਕਦਾ, ਸਭ ਹੋ ਰਿਹਾ, ਸਭ ਹੋ ਜਾਏਗਾ। ਤਾਂ ਫਿਰ ਮੈਂ ਉਸ ਫੇਜ਼ ਦੇ ਵਿੱਚ ਬੜਾ ਮੁਸ਼ਕਿਲ ਸੀ, ਖਾਸ ਕਰਕੇ ਤੁਸੀਂ ਕਿਤੇ ਜੋਬ ਲਈ ਜਾਂਦੇ ਹੋ ਨਾ, ਦੇਖੋ ਇਹ ਵੀ ਸੀ ਕਿ ਜਿੱਥੇ ਕੋਈ ਬੰਦਾ ਕੋਈ ਜੋਬ ਲਈ ਜਾਏ, ਮੇਲ ਜਾਏ ਕੋਈ, ਉੱਥੇ ਉਹਨੂੰ ਸੈਲਰੀ ਪੈਕੇਜ ਡਿਸਕਸ ਹੁੰਦਾ। ਜਦੋਂ ਕੋਈ ਫੀਮੇਲ ਜਾਂਦੀ ਹੈ ਨਾ ਕੈਂਡੀਡੇਟ, ਖਾਸ ਕਰਕੇ ਤੁਸੀਂ ਮਦਰ ਹੋ, ਬੱਚਾ ਹੋ, ਅਤੇ ਫਿਰ ਤੁਹਾਨੂੰ ਉਹ ਪੁੱਛਦੇ ਨੇ ਤੁਸੀਂ ਮੈਨੇਜ ਕਰ ਲਓਗੇ, ਜੀ ਤੁਹਾਡੇ ਤੋਂ ਮੈਨੇਜ ਹੋ ਜਾਏਗਾ? ਤਾਂ ਮੈਂ ਕਈ ਵਾਰ ਬੜੀ ਹੈਰਾਨ ਹੁੰਦੀ ਹਾਂ ਵੀ ਜੀ ਮੈਂ ਚੱਲ ਕੇ ਉੱਠ ਕੇ ਆ ਹੀ ਗਈ ਹਾਂ ਤੁਹਾਡੇ ਕੋਲ ਨੌਕਰੀ ਕਰਨ, ਅਤੇ ਇਸ ਲਈ ਆਈ ਹਾਂ ਨਾ ਕਿ ਮੈਂ ਮੈਨੇਜ ਕਰ ਸਕਦੀ ਹਾਂ, ਕਿਸੇ ਤੋਂ ਨਹੀਂ ਇਹ ਪੁੱਛਿਆ ਜਾਂਦਾ। ਅਤੇ ਬੜੀਆਂ ਚੀਜ਼ਾਂ ਨੇ ਐਸੀਆਂ ਹੋਰ ਵੀ, ਚਾਹੇ ਉਹ ਮੇਲ ਜਾਂ ਫੀਮੇਲ ਕੈਂਡੀਡੇਟ ਦਾ ਫਰਕ ਸਮਝ ਲਓ ਤੁਸੀਂ, ਕਿ ਮੈਂ ਉਸ ਟਾਈਮ ਨਾ ਪ੍ਰੈਗਨੈਂਸੀ ਦੇ ਦੌਰਾਨ, ਸੋਸਾਇਟੀ ਹੈ ਹਲੇ ਵੀ, ਬਿਲਕੁਲ, ਮੈਂ ਆਪਣੀ ਪ੍ਰੈਗਨੈਂਸੀ ਦੇ ਦੌਰਾਨ ਮੈਨੂੰ ਕਿਸੇ ਨਾ, ਮੈਂ ਜਿਹੜੀ ਵੀ ਸੰਸਥਾ ਨਾਲ ਜੁੜੀ ਹੋਈ ਸੀ, ਮੈਂ ਉਹਦਾ ਨਾਮ ਤਾਂ ਨਹੀਂ ਲਵਾਂਗੀ, ਉਸ 'ਚ ਬਹੁਤ ਚੰਗੇ ਲੋਕ ਵੀ ਮੈਨੂੰ ਮਿਲੇ, ਪਰ ਕਿਤੇ ਨਾ ਕਿਤੇ ਕੋਈ ਹੁੰਦਾ ਜਿਹੜਾ ਤੁਹਾਨੂੰ ਇਹਦੇ ਬਾਰੇ ਗੱਲ ਕਰਦਾ। ਤਾਂ ਗੱਲ ਇਹ ਹੋ ਰਹੀ ਕਿ ਕਹਿੰਦੇ ਜੀ ਮੇਰੀ ਐਗਜ਼ਾਮੀਨੇਸ਼ਨ ਡਿਊਟੀ ਸੀ, ਤਾਂ ਮੈਂ ਉਸ ਪ੍ਰੈਗਨੈਂਸੀ ਦੌਰਾਨ, ਕਿਉਂਕਿ ਮੈਂ ਜ਼ਿਆਦਾ ਦੇਰ ਖੜ੍ਹੀ ਨਹੀਂ ਸੀ ਰਹਿ ਸਕਦੀ, 6-7 ਮੰਥ ਜੋ ਪ੍ਰੈਗਨੈਂਸੀ ਸੀ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਜੀ ਵੀ ਤੁਸੀਂ ਨਾ ਮੈਨੂੰ, ਮੈਂ ਇੰਨੀ ਦੇਰ ਖੜ੍ਹੀ ਨਹੀਂ ਰਹਿ ਸਕਦੀ, ਤੁਸੀਂ ਮੇਰੀ ਐਗਜ਼ਾਮੀਨੇਸ਼ਨ ਡਿਊਟੀ ਨਾ ਲਓ। ਤਾਂ ਮੈਨੂੰ ਉਹਨਾਂ ਦਾ ਅਗਲਾ ਜਵਾਬ ਸੀ, ਉਸ ਜੋ ਸਾਹਮਣੇ ਬੈਠੇ ਨੇ, ਕਹਿੰਦੇ ਫਿਰ ਤੁਸੀਂ ਜੋਬ ਜੋਬ ਕਿਉਂ ਕਰਦੇ ਹੋ ਜੇ ਤੁਸੀਂ
प्रेगनेंसी का हुआ है, तुम इस नहीं मैनेज कर पा रहे हो। तो मैं उस चीज़ से बड़ा किया, मैं क्या भी मैं इन्ने साल तो इस संस्था नाल जुड़ी हाँ, मैं अपनी अपनी जिंदगी के इन्ने कीमती साल इस संस्था नूं दित्ते ने, मैं हर औखे सौखे वेले हाजिर रही हाँ काम लई, तां हुण जे मैनू लोड़ है तो मैं ड्यूटी करने लई तां तैयार हाँ, पर वाई डोंट यू अंडरस्टैंड माई सिचुएशन, तुसीं समझो तां सही कि मैं किस सिचुएशन च हाँ। मैं कहते मैं हूँ तक उन्होंने वर्ड याद ने, उन्होंने मैंने कहा कि वाई डोंट यू रिजाइन फ्रॉम जॉब, यू आर प्रैगनेंट, यू वोंट बी एबल टू वर्क एज ए नॉर्मल परसन, ये उन्होंने सामने जवाब से। तो मैं बड़ी हैरानगी इस चीज़ तो हुई सी, पर मैं लग्या भी नहीं छड़ देनी चाहिए है, शायद नहीं समझते। सो गल है कि जो तुम जॉब दोबारा तो शुरू करते हो ना, तुम मदर हो तो बहुत सारी अड़चन होंगे ने सामने वाले कैंडीडेट ना, चाहे तुम एलिजिबल हो, तुम तो प्रॉपर वो हैगी क्वालिफिकेशन, पर फिर भी वह दस बार सोचते हैं भी नहीं ये किवें मैनेज कर पाएंगे, इन्हों तो मैनेज ही नहीं होना, या फिर वो कहेंगे भी चलो सैलरी घट दे दो। बहुत व्डा फर्क है, समझ की लड़ है। सो पर वो स्ट्रगल वाला पीरियड इन्ना लंघ चुके हैं ना, उस दौरान मैं डिप्रैशन भी रही, उस दौरान मैं उस पॉजिटिव एटीट्यूड में भी अटेन किया भी नहीं मैं लाइफ करना है, मैं अगे जाना है, नहीं मैं करने की लड़ है, मैं जिम्मे मर्जी मैनेज करा। तो उस टाइम ये भी कि नहीं, जिस तरह का जॉब मिल रही है, जो भी काम मिल रहा है वधिया, जो मैं लग रहा है तो मैं जरूर करना चाहिए। बहुत डिफिकल्ट पर किया, फिर हौली हौली तुम्हें आदत हो जाती है वो चीज़ा कर समझ लेंगे हो, बिकॉज तुम अपना एटीट्यूड पॉजिटिव कर लिया भी नहीं मैं पॉजिटिव रहना है, मैं अपने आप को बड़ा पॉजिटिव रखना है, हर चीज़ में हर प्रॉब्लम में थोड़ा जहा पॉजिटिव लैके चलो, चीज़ा बहुत ईजी हो जाए। बस ये पर यह है कि मैं ये चीज़ा समझने बहुत साल लग गए।